ਧਾਰਮਿਕ ਸਮਾਗਮਾਂ ਦੀ ਲੜੀ ਵਿੱਚ ਇੱਕ ਸਮਾਗਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਤੁੱਗਾ ਵਿਖੇ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਬ੍ਰਹਮਲੀਨ ਬਾਬਾ ਠਾਕਰ ਸਿੰਘ ਮੱਲਾ ਸਾਹਿਬ ਜੀ ਦੀ ਯਾਦ ਵਿੱਚ ਇਹ 21ਵਾਂ ਸਾਲਾਨਾ ਗੁਰਮਤਿ ਸਮਾਗਮ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਮੁੱਖ ਸੇਵਾਦਾਰ ਸੰਤ ਸਤਰੰਜਨ ਸਿੰਘ ਜੀ ਦੀ ਰਹਿਨੁਮਾਈ ਹੇਠ ਆਯੋਜਿਤ ਕੀਤਾ ਗਿਆ। ਮਿਤੀ 4 ਜੂਨ ਦਿਨ ਸੋਮਵਾਰ ਨੂੰ ਕਰਵਾਏ ਇਸ ਸਮਾਗਮ ਮੌਕੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਇਲਾਕੇ ਅਤੇ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਵੱਲੋਂ ਰਖਵਾਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀਆਂ ਕੀਤੀਆਂ ਗਈਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸੰਗਤਾਂ ਦੀ ਹਾਜ਼ਰੀ ਵਿੱਚ ਇੱਕ ਖੁੱਲ੍ਹੇ ਸਜਾਏ ਪੰਡਾਲ ਵਿੱਚ ਲਿਜਾਇਆ ਗਿਆ ਅਤੇ ਸੁਸ਼ੋਭਿਤ ਕੀਤਾ ਗਿਆ। ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵੱਡਿਆਈ, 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 ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵੱਡਿਆਈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ। ਸਜੇ ਦੀਵਾਨਾਂ ਵਿੱਚ ਪੰਥ ਪ੍ਰਸਿੱਧ ਰਾਗੀ, ਢਾਡੀ, ਕੀਰਤਨੀ ਜਥਿਆਂ ਅਤੇ ਕਥਾ ਵਾਚਕਾਂ ਨੇ ਜੁੜੀ ਸੰਗਤ ਨੂੰ ਕਥਾ ਕੀਰਤਨ ਸਰਵਣ ਕਰਵਾਇਆ ਅਤੇ ਗੁਰੂ ਇਤਿਹਾਸ ਨਾਲ ਜੋੜਿਆ। ਇਹਨਾਂ ਜਥਿਆਂ ਵਿੱਚ ਗਿਆਨੀ ਪਰਵਿੰਦਰ ਸਿੰਘ ਹਜ਼ੂਰੀ ਰਾਗੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਤੁੱਗਾ, ਗਿਆਨੀ ਯੁਵਰਾਜ ਸਿੰਘ ਦਮਦਮੀ ਟਕਸਾਲ ਕਥਾਵਾਚਕ, ਭਾਈ ਲਖਵਿੰਦਰ ਸਿੰਘ ਹਜ਼ੂਰੀ ਰਾਗੀ ਜਥਾ ਸ਼੍ਰੀ ਦਰਬਾਰ ਸਾਹਿਬ ਮੀਰੀ ਪੀਰੀ ਜਥਾ ਜਗਾਦਰੀ, ਭਾਈ ਰਾਮ ਸਿੰਘ ਸਮਾਧਾ, ਭਾਈ ਸੁਖਦੇਵ ਸਿੰਘ ਖੰਡਿਆਲਾ ਸੈਣੀਆਂ, ਬੀਬੀ ਬਰਿੰਦਰ ਕੌਰ ਲੋਹੀਆਂ ਦਾ ਢਾਡੀ ਜਥਾ, ਬੀਬੀ ਅਮਨਦੀਪ ਕੌਰ ਅਤੇ ਬਾਬਾ ਗੁਰਦੇਵ ਸਿੰਘ ਤਰਨਾ ਦਲ, ਬਾਬਾ ਫਤਿਹ ਸਿੰਘ ਨੇ ਆਪਣੀ ਹਾਜ਼ਰੀ ਲਗਵਾਈ। ਮੇਰਾ ਦੀਆਂ ਸਾਈਆਂ ਪਰ ਸਾਗਰ ਚ ਉਤਾਰ ਦਿਓ।
जाए और खसमे का हुक्म पया बिन सतगुर चितिया ना जाए बिन सतगुर चितिया ना जाए बिन सतगुर चितिया ना जाए दम ना मिल पा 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 जाए हमारी प्यारी अमृत तारी हमारी प्यारी अमृत तारी गुरदिमुख न मानते तारी रे गुर राम गुर राम हर दम हर कंठ नामक गुरदारी रे हमारी प्यारी अमृत तारी गुर निमुख न मानते तारी रे गुर निमुख न मानते तारी रे सतगुरां ने गुरबाणी अंदर शब्द वरते हन खुलिया करम कृपा भई ठाकुर कीर्तन हर हर गाई श्रम थाका पाए बिसरामा मिट गई सगली ताई अब मोहे जीवन पदवी पाई चीत आयो मन पुरख विधाता संतन की सरनाई के कीर्तन श्रवण करन दा समा ते सत संगत करन दा समा उस वक्त सतगुरु साहिब फरमाउंदे प्राप्त हुंदा है जदों जीव दे कर्म खुलदे हन कर्म खुले ते गुरु दी कृपा होवे फिर संगत दे विच जुड़ बैठ के कीर्तन श्रवण करन दा कीर्तन दा आनंद मानन दा सुभाग समा ए प्राप्त हुंदा है ते फिर किते जाके जीवन पदवी दी प्राप्ति ओ मनुख नूं हुंदी है। इन्हां तों अलावा टांडा तों हलका विधायक सरदार संगत सिंह गिलजिया ने संबोधन करदिआं ब्रह्मलीन बाबा ठाकर सिंह जी नूं शरदा दे फुल भेंट कीते। वख-वख धार्मिक स्थानां तों महापुरशां ने समागमां विच अपनी हाजरी भरी जिन्हां विच संत अमरीक सिंह केरा बाबा हरदेव सिंह तलवंडी अराइयां बाबा हरदयाल सिंह हरियां वेलां बाबा बलबीर सिंह बिरध आश्रम हरियाणा ते होर हाज़र होए। भारी गर्मी के मद्देनज़र ठंडे मिठे जल दिया छबीलां भी लगाईया गई सन। सेवादारा वालों अपनी सेवावां तनदेही नाल निभाईया जा रही सन। सारे समागम दौरान स्टेज की संचालना ज्ञानी परविंदर सिंह वालों की गई। ये सारा समागम जरनैल सिंह कनेडा सरबजीत सिंह जर्मन जसवीर सिंह जर्मन हरमिंदर सिंह इंग्लैंड रुपिंदर सिंह गुरजीत सिंह रंधावा बिक्रमजीत सिंह तुग्गा हरबंस सिंह टट ते होर देश विदेश दियां संगतां दे सहयोग सदका नेपरे चढ़िया। संत सतरंजन सिंह जी वल्लों पहुँचे महापुरशां ते होर सखशेतां दा गुरु घर दी बख्शीश सिरोपाओ दे के सन्मान किया गया। संत सतरंजन सिंह जी ने संबोधन करदिआं ब्रह्मलीन बाबा ठाकर सिंह जी दे जीवन बारे दस्या अते जुड़ी संगत नूं गुरुआं दे लड़ लगन दी अपील की। गुरु प्यारी सत्संग जीओ अज सवेर तो ही धन धन श्री गुरु ग्रंथ साहब जी महाराज की निघी गोचे जुड़ बैठी सत्संग जीओ आप जी धन धन ब्रह्म ज्ञानी बाबा ठाकुर सिंह जी महाराज की याद न मनाते हुए जिन्होंने बहुत समा संगत की सेवा की संगत नाम के नाल जोड़ के गुरु के नाल मनाया ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਸਮੁੱਚੀ ਸੰਗਤ ਨੂੰ ਜੋੜਿਆ ਅਤੇ ਆਪਣਾ ਸਾਰਾ ਜੀਵਨ ਸੰਗਤਾਂ ਲਈ ਬਤੀਤ ਕੀਤਾ। ਇਹ 18ਵੀਂ ਸਦੀ ਦੀ
ਉਹ ਮਹਾਂਪੁਰਸ਼ ਹੈ ਜਿਨ੍ਹਾਂ ਦਾ ਜੀਵਨ ਬਹੁਤ ਵੱਡਾ ਸੀ, ਜੋ ਆਪਣਾ ਜੀਵਨ ਵਾਹਿਗੁਰੂ ਸ਼ਬਦ ਦਾ ਜਾਪ, ਜਿਹੜਾ ਬਹੁਤ ਵੱਡਾ ਸ਼ਬਦ ਦਾ ਜਾਪ ਸੰਗਤਾਂ ਨੂੰ ਕਰਾਇਆ, ਮੂਲ ਮੰਤਰ ਦਾ ਜਾਪ ਉਹਨਾਂ ਨੇ ਸੰਗਤਾਂ ਨੂੰ ਕਰਾਇਆ। ਇਹ ਦੋ ਹੀ ਜਾਪ ਉਹਨਾਂ ਦਾ ਮੁੱਖ ਮਕਸਦ ਸੀ ਕਿ ਸੰਗਤਾਂ ਨੂੰ ਗੁਰਮੰਤਰ ਅਤੇ ਮੂਲ ਮੰਤਰ ਦੇ ਨਾਲ ਜੋੜਨਾ। ਅੱਜ ਜਿੰਨੀ ਸੰਗਤ ਆਈ ਹੈ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਤੇ ਜਿੰਨੇ ਵੀ ਭੈਣਾਂ ਭਰਾਵਾਂ ਨੇ ਸੇਵਾ ਕੀਤੀ ਹੈ, ਢਾਡੀ ਜਥੇ, ਕੀਰਤਨ ਜਥੇ, ਸਮੁੱਚੀ ਸੰਗਤ ਜਿਹੜੀ ਬਾਹਰਲੇ ਮੁਲਕਾਂ 'ਚੋਂ NRI ਵੀਰਾਂ ਨੇ, ਨੌਜਵਾਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਾਸ ਜਿਨ੍ਹਾਂ 'ਤੇ ਕਿਰਪਾ ਬਾਬਾ ਚਰਨ ਸਿੰਘ ਜੀ ਭੇਖੋਵਾਲ ਮਹਾਂਪੁਰਸ਼ਾਂ ਦੀ ਬਖਸ਼ਿਸ਼ ਹੋਈ ਹੈ, ਉਹਨਾਂ ਤੋਂ ਨਾਮ ਦੀ ਦਾਤ ਪ੍ਰਾਪਤ ਹੋਈ ਅਤੇ ਗੁਰੂ ਦੇ ਨਾਲ ਜੋੜਿਆ, ਉੱਥੋਂ ਹੀ ਜਨਮ ਮਿਲਿਆ, ਉੱਥੇ ਹੀ ਜੀਵਨ ਬਤੀਤ ਹੋਇਆ। ਸਤਿਗੁਰੂ ਮਹਾਰਾਜ ਦੀ ਕਿਰਪਾ ਬਖਸ਼ਿਸ਼, ਅੱਜ ਆਪ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ। ਜੇ ਕਿਸੇ ਮਹਾਂਪੁਰਸ਼ਾਂ ਨਾਲ ਜੁੜੇ ਸੀ ਅਤੇ ਉਹਨਾਂ ਨੇ ਸਾਨੂੰ ਕਿਹਦੇ ਨਾਲ ਜੋੜਿਆ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜੋੜਿਆ, ਬਾਬਾ ਚਰਨ ਸਿੰਘ ਮਹਾਰਾਜ ਜਿਨ੍ਹਾਂ ਨੇ ਬਹੁਤ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਇਹ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਬਾਣੀ ਅਤੇ ਬਾਣੀ ਨਾਲ ਜੁੜੋ, ਨਾਮ ਜ਼ਰੂਰ ਜਪਿਆ ਕਰੋ। ਕਈ ਸੰਗਤਾਂ ਕਹਿੰਦੀਆਂ ਅਸੀਂ ਨਾਮ ਜਪ ਰਹੇ ਹਾਂ, ਦੁੱਖ ਬਹੁਤ ਆ ਰਿਹਾ, ਦੁੱਖ ਸਰੀਰ ਦੇ ਵਿੱਚ ਆਉਣੇ ਆ, ਉਹ ਕਿਉਂ ਆਉਂਦੇ ਆ? ਸੁੱਖ ਜਿਹੜੇ ਆ ਸਾਨੂੰ ਪਰਮੇਸ਼ਰ ਨਾਲੋਂ ਦੂਰ ਕਰਦੇ ਆ, ਦੁੱਖ ਪਰਮੇਸ਼ਰ ਨਾਲ ਜੋੜਦੇ ਆ। ਬਾਣੀ ਦੇ ਵਿੱਚ ਨਿਰਣਾ ਹੋ ਗਿਆ, ਦੁੱਖ ਦਾਰੂ ਸੁੱਖ ਰੋਗ ਪਿਆ, ਜਿਹੜਾ ਦੁੱਖ ਬਈ ਆਉਂਦਾ ਉਹ ਸਾਨੂੰ ਗੁਰੂ ਦੇ ਨਾਲ ਜੋੜਦਾ ਹੈ। ਅਸੀਂ ਗੁਰੂ ਦੇ ਕੋਲ ਚੱਲ ਕੇ ਆਉਂਦੇ ਹਾਂ, ਝੁਕਦੇ ਹਾਂ ਮਹਾਰਾਜ ਦੇ ਅੱਗੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਕਿ ਮਹਾਰਾਜ ਸਾਡਾ ਦੁੱਖ ਦੂਰ ਹੋ ਜਾਏ। ਅਤੇ ਜਿਨ੍ਹਾਂ ਨੂੰ ਦੁੱਖ ਨਹੀਂ ਆਉਂਦਾ ਉਹ ਗੁਰੂ ਦੇ ਨਾਲ ਕਦੀ ਵੀ ਜੁੜ ਨਹੀਂ ਸਕਦੇ, ਕਿਉਂਕਿ ਉਹ ਗੁਰੂ ਕੋਲ ਆਉਂਦੇ ਹੀ ਨਹੀਂ। ਇਸ ਕਰਕੇ ਮਹਾਰਾਜ ਨੇ ਕਿਹਾ ਦੁੱਖ ਦਾਰੂ ਸੁੱਖ ਰੋਗ ਪਿਆ, ਸਰੀਰ ਦੇ ਵਿੱਚ ਦੁੱਖ ਜਿਹੜਾ ਆ ਉਹ ਪਰਮੇਸ਼ਰ ਦੇ ਨਾਲ ਜੁੜ ਲਿਆ। ਗੁਰੂ ਜੀ ਦੇ ਲੰਗਰ ਤਿਆਰ ਕੀਤੇ ਗਏ ਅਤੇ ਸੰਗਤਾਂ ਵਿੱਚ ਅਟੁੱਟ ਵਰਤਾਏ ਗਏ। ਸਮਾਗਮ ਦੀ ਸਮਾਪਤੀ ਤੇ ਅਰਦਾਸ ਕੀਤੀ ਗਈ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸੁਖਾਸਨ ਤੱਕ ਲਿਜਾਇਆ ਗਿਆ। ਸੰਤ ਸਤਰੰਜਨ ਸਿੰਘ ਜੀ ਨੇ ਸਮਾਜਿਕ ਕੁਰੀਤੀਆਂ ਨੂੰ ਸਮਾਜ ਵਿੱਚੋਂ ਖਤਮ ਕਰਨ ਤੇ ਪ੍ਰੇਰਣਾ ਦਿੰਦਿਆਂ ਸਮੂਹ ਸੰਗਤਾਂ ਦਾ ਸਮਾਗਮਾਂ ਵਿੱਚ ਪਹੁੰਚਣ ਲਈ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਠਾਕਰ ਸਿੰਘ ਜੀ ਮਹਾਰਾਜ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਿੰਡ ਧੁੱਗੇ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਗੁਰਮਤਿ ਸਮਾਗਮ ਕਰਾਇਆ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਪਹੁੰਚੀਆਂ ਅਤੇ ਗੁਰੂ ਜਸ ਹੋਇਆ। ਆਪ ਜੀ ਨੇ ਕੀਰਤਨ ਢਾਡੀ ਜਥਿਆਂ ਪਾਸੋਂ ਕੀਰਤਨ ਸੁਣਿਆ ਅਤੇ ਗੁਰਬਾਣੀ ਦਾ ਆਨੰਦ ਮਾਣਿਆ। ਕਥਾਵਾਚਕਾਂ ਨੇ ਕਥਾ ਕੀਤੀ, ਸਮੂਹ ਇਲਾਕੇ ਦੇ ਮਹਾਂਪੁਰਸ਼ਾਂ ਨੇ ਪਹੁੰਚ ਕੇ ਆਪ ਜੀ ਸੰਗਤਾਂ ਨੂੰ ਪ੍ਰਵਚਨਾਂ ਰਾਹੀਂ ਨਿਹਾਲ ਕੀਤਾ। ਆਪ ਜੀ ਸੰਗਤਾਂ ਨੂੰ ਬੇਨਤੀ ਹੈ, ਗੁਰੂ ਵਾਲੇ ਬਣੋ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ। ਅਤੇ ਆਪ ਜੀ ਸੰਗਤਾਂ ਨਸ਼ੇ ਤੋਂ, ਭਰੂਣ ਹੱਤਿਆ ਤੋਂ ਪਰਹੇਜ਼ ਕਰੋ ਅਤੇ ਆਪ ਜੀ ਸੰਗਤਾਂ ਹਮੇਸ਼ਾ ਹੀ ਗਾਂ ਬੱਚਿਆਂ ਨੂੰ ਨਸ਼ੇ ਅਤੇ ਭਰੂਣ ਹੱਤਿਆ ਪ੍ਰਤੀ ਜਾਗਰੂਕ ਕਰਾਓ। ਅਤੇ ਆਪ ਜੀ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਨਾਮ ਜਪੋ, ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।